ਆ ਪਾਰਟੀਆਂ ਵਾਲਾ दारू ਪੀ ਕੇ ਨਸ਼ਾ ਕਰਕੇ ਗੱਡੀ 'ਚ ਨਾ ਬੈਠਿਓ, ਗੱਡੀ ਤੋਂ ਘੱਟੋ ਘੱਟ 6 ਫੁੱਟ ਦੀ ਦੂਰੀ ਬਣਾਏ ਰੱਖੇ ਤਾਂ ਕਿ ਤੁਸੀਂ ਵੀ ਸੇਫ ਰਹੋ ਤੇ ਦੁਨੀਆ ਵੀ ਸੇਫ ਰਹੇ। ਤੇ ਲਿਆਓ ਜੀ, ਹੁਣ ਅਸੀਂ ਆਪਣੇ ਨਾਲ ਸਾਡੇ ਜਿਹੜੇ ਪਾਰਟਨਰ ਜੁੜ ਚੁੱਕੇ ਆ ਉਹਨਾਂ ਨੂੰ ਸਟੇਜ ਤੇ ਲੈ ਕੇ ਆਈਏ, ਉਹਨਾਂ ਨਾਲ ਗੱਲਬਾਤ ਕਰੀਏ ਤੇ ਸੁਣੀਏ ਕਿ ਉਹ ਕੀ ਕਹਿਣਾ ਚਾਹੁੰਦੇ ਆ। ਬਾਕੀ ਅਸੀਂ ਆਹ ਜਿਹੜਾ ਰੀਅਲ ਸਟੇਟ ਦਾ ਰੋਲਾ ਜਿਹਾ ਹੈਗਾ ਤੁਹਾਡੇ ਨਾਲ ਡਿਸਕਸ ਕਰਦੇ ਰਹਾਂਗੇ ਪ੍ਰੋਗਰਾਮ ਵਿੱਚ। ਗੁਰਲੀਨ ਜੀ, ਵੈਲਕਮ ਟੂ ਦਾ ਸ਼ੋਅ ਜੀ। Thank you so much, Mr. Paul Shima ji. Thank you so much ਗੁਰਲੀਨ for ਜੀ, ਤੁਹਾਡੀ such a warm ਸ਼ਿਕਾਇਤ ਹੁੰਦੀ welcome. ਕਿ ਤੁਹਾਡੀ ਫੋਟੋ ਛੋਟੀ ਰਹਿੰਦੀ ਹੈ, ਦੇਖ ਲਓ ਤੁਹਾਨੂੰ ਪੂਰਾ ਹਾਫ ਸਕਰੀਨ ਤੇ ਕਰ ਦਿੱਤਾ। ਨਹੀਂ, ਮੇਰੀ ਵੈਸੇ ਵੀ ਇਹ ਕਦੇ ਸ਼ਿਕਾਇਤ ਹੋਏਗੀ ਨਹੀਂ। I don't know, maybe ਤੁਸੀਂ ਹੁਣ ਇਸ ਚੀਜ਼ ਨੂੰ ਮੇਕਅਪ ਕਰ ਰਹੇ ਹੋ। ਮੈਂ ਤਾਂ ਕਦੇ ਨਹੀਂ ਇਹ ਸ਼ਿਕਾਇਤ ਤੁਸੀਂ ਤੁਹਾਨੂੰ ਕੀਤੀ। ਇੱਕ ਵਾਰੀ ਮੇਰੇ ਕਿਹਾ ਵੱਲੋਂ ਸੀਗਾ ਤੁਸੀਂ ਕਿ ਚਾਹੇ ਚੀਮਾ ਜੀ ਫੋਟੋ ਤੁਸੀਂ ਨਾ ਇੱਕ ਵੱਡੀ ਸਕਰੀਨ ਤੇ ਮੈਂ ਤੁਹਾਨੂੰ ਇੱਕ ਵਾਰੀ ਲਾਇਆ, ਤੁਹਾਨੂੰ ਯਾਦ ਹੋਣਾ, ਤੁਸੀਂ ਕਿਹਾ ਕੀ ਕਰ ਦਿੱਤਾ, ਮੈਨੂੰ ਤਾਂ ਜਗ੍ਹਾ ਚਾਹੀਦੀ ਹੈ। ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਅੱਧੀ ਸਕਰੀਨ ਦੇ ਦਾਂਗੇ। ਹੋਰ ਦੱਸੋ। well, that's ਨਹੀਂ, that's not the case actually. ਮੇਰੀ ਕੋਈ ਇਦਾਂ ਦੀ ਪ੍ਰੈਫਰੈਂਸ ਨਹੀਂ ਹੁੰਦੀ। ਮੇਰੀ ਓਨਲੀ ਪ੍ਰੈਫਰੈਂਸ ਇਹ ਹੁੰਦੀ ਹੈ ਕਿ ਜਦੋਂ you know, when we have a broadcast, the audience ਵਾਸਤੇ ਸਿਰਫ ਇੱਕ lively environment ਆਪਾਂ create ਕਰ ਸਕੀਏ। ਬਿਲਕੁਲ ਜੀ। So we liked your suggestion and we changed everything. Thank you so much for acknowledging it. That's all I can say. Absolutely ji, you mean to improve the program quality, so why wouldn't we take it? So ਗੁਰਲੀਨ ਜੀ, ਪਿੱਛੇ ਬੜਾ ਭੜਥੂ ਪਿਆ ਰਿਹਾ। ਮਿਲਰ ਸਾਹਿਬ ਨੇ ਤਾਂ ਕਹਿੰਦੇ ਹਨੇਰੀ ਲਿਆ ਦਿੱਤੀ, ਸਟੇਟਮੈਂਟ ਤੇ ਸਟੇਟਮੈਂਟ ਦੇਤੀ, ਧਮਕੀ ਵੀ ਦੇਤੀ ਪ੍ਰੋਵਿੰਸਿਸ ਨੂੰ ਕਿ ਅਸੀਂ ਚੱਕ ਦਾਂਗੇ ਫੱਟੇ ਜੇ ਅਸੀਂ ਬੰਦੇ ਨਾ ਬਣੇ। ਤੇ ਇਹ ਬੜੀ ਮਤਲਬ ਪਤਾ ਨਹੀਂ ਹੁਣ ਕਈਆਂ ਲਈ ਐਕਸਾਈਟਿੰਗ ਨਿਊਜ਼ ਹੈ, ਕਈਆਂ ਲਈ ਡਿਪਰੈਸਿੰਗ ਨਿਊਜ਼ ਆ। ਕਈ ਸੋਚ ਰਹੇ ਕਿ ਯਾਰ ਹੁਣ ਪੈਸੇ ਜਿਹੜੇ ਆ ਲਿਮਟ ਵਧਾ ਦਿੱਤੀ, ਉਹਦਾ ਕੀ ਕਰਾਂਗੇ। ਤੇ ਕਈ ਕਮੈਂਟ ਕਰ ਰਿਹਾ ਸੋਸ਼ਲ ਮੀਡੀਆ ਤੇ, ਕੋਈ ਗੱਲ ਨਹੀਂ, ਇੰਡੀਅਨ ਬੈਂਕਾਂ ਤੋਂ ਜਿਹੜੀ ਮਰਜ਼ੀ ਸਟੇਟਮੈਂਟ ਲੈ ਲਓ ਇਨਕਮ ਦੀ, ਉਹ ਕਿਹੜੀ ਵੱਡੀ ਗੱਲ ਹੈ। ਉਹ ਕਹਿੰਦੇ ਭਲੇ ਲੋਕਾਂ ਉੱਥੇ ਨਹੀਂ ਚਾਹੀਦੀ, ਉਹ ਕੈਨੇਡੀਅਨ ਬੈਂਕ 'ਚ ਦਿਖਣੇ ਚਾਹੀਦੇ ਪੈਸੇ। ਸੋ ਉਹਦੇ ਬਾਰੇ ਸਾਨੂੰ ਦੱਸੋ। ਇੱਕ ਤਾਂ ਇਹ ਪਾਲਿਸੀ ਜਿਹੜੀ ਸੀਗੀ ਉਹ ਵਰਕ ਆਵਰ ਦੇ ਉੱਤੇ, ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ, ਉਹ ਆਪਾਂ ਮੇਰੇ ਖਿਆਲ 2-4 ਹਫ਼ਤੇ ਪਹਿਲਾਂ ਵੀ ਜ਼ਿਕਰ ਕੀਤਾ ਸੀ ਉਹਦੇ ਬਾਰੇ ਕਿ ਤੁਸੀਂ ਐਕਚੁਅਲੀ ਮੁੱਦਾ ਉਠਾਇਆ ਸੀ ਕਿ ਹਾਲੇ ਕੋਈ ਅਨਾਊਂਸਮੈਂਟ ਨਹੀਂ ਆਈ ਉਹਦੇ ਬਾਰੇ ਕਿ ਇਹਨਾਂ ਨੇ 40 ਆਵਰਸ ਤੋਂ 20 ਕਰਨੇ ਆ, ਕਿਉਂਕਿ ਜਦ ਤੱਕ ਨਹੀਂ ਆਉਂਦੀ ਕੋਈ ਅਨਾਊਂਸਮੈਂਟ ਤੇ ਉਹ ਡੀਫਾਲਟ ਤੇ 20 ਆਵਰ ਤੇ ਚਲਾ ਜਾਊਗਾ। ਉਹਦੇ ਬਾਰੇ ਹੁਣ ਥੋੜਾ ਚੇਂਜਸ ਹੋਇਆ, ਸਾਡੇ ਨਾਲ ਜ਼ਰਾ ਦੱਸੋ ਸਾਡੇ ਦਰਸ਼ਕਾਂ ਨੂੰ ਕੀ ਚੇਂਜਸ ਆਏ। Gee, so Mr. Paul Chima ji, so this announcement came in yesterday only around 1:30 p.m. ਤਾਂ ਜਿਹੜੇ ਮੇਨ ਕੀ ਪੁਆਇੰਟਸ ਨੇ ਜੇ ਇਸ ਅਨਾਉਂਸਮੈਂਟ ਦੇ, ਉਹ ਇਹ ਹੈਗੇ ਨੇ। ਜੇ ਮੈਂ ਸਿਰਫ ਤੁਹਾਨੂੰ ਬਰੀਫ ਕਰਨਾ ਹੋਵੇ ਤਾਂ it says IRCC raises GIC requirements to $20,635. I mean $20,635 ਹੁਣ ਅਕਾਊਂਟ ਦੇ ਵਿੱਚ, GIC ਅਕਾਊਂਟ ਦੇ ਵਿੱਚ ਚਾਹੀਦੇ ਹੋਣਗੇ ਇੰਟਰਨੈਸ਼ਨਲ ਸਟੂਡੈਂਟ ਨੂੰ ਸਟੱਡੀ ਪਰਮਿਟ ਅਪਲਾਈ ਕਰਨ ਦੀ। ਇੱਕ ਕ੍ਰਾਈਟੇਰੀਆ ਸੈੱਟ ਕਰ ਦਿੱਤਾ ਗਿਆ ਆ। ਉਹਦਾ ਰੀਜ਼ਨ ਇਹ ਦਿੱਤਾ ਗਿਆ ਹੈ ਕਿ ਜਿਹੜੀ ਕਾਸਟ ਆਫ ਲਿਵਿੰਗ ਆ ਉਹ ਕੈਨੇਡਾ ਦੀ ਬਹੁਤ ਹੱਦ ਤੱਕ ਡਿਊ ਟੂ ਦੀ ਇਨਫਲੇਸ਼ਨ ਇਟ ਹੈਜ਼ ਗੋਨ ਹਾਈ ਟ੍ਰੀਮੈਂਡਸਲੀ, ਜਿਹਦਾ ਕਰਕੇ ਜਿੱਥੇ ਪਹਿਲਾਂ ਇੰਟਰਨੈਸ਼ਨਲ ਸਟੂਡੈਂਟ GIC ਅਕਾਊਂਟ ਦੇ ਵਿੱਚ $10,000 ਦੀ ਜਿਹੜੀ ਰਿਕੁਆਇਰਮੈਂਟ ਆ ਉਹਨੂੰ ਡਬਲ ਕਰਕੇ $20,635 ਕਰ ਦਿੱਤਾ ਗਿਆ ਹੈ। ਸੋ ਇਹ ਇੱਕ ਬਹੁਤ ਵੱਡਾ ਚੇਂਜ ਹੈ। ਦੇਖੋ, ਇੰਟਰਨੈਸ਼ਨਲ ਸਟੂਡੈਂਟਸ ਵਾਸਤੇ ਤਾਂ ਪਹਿਲਾਂ ਹੀ ਜਿਹੜਾ ਬਰਡਨ ਸੀਗਾ ਕਾਸਟ ਆਫ ਲਿਵਿੰਗ, ਤਾਂ ਖੈਰ ਇੱਕ ਵਨ ਪਾਰਟ ਆਫ ਦ ਸਟੋਰੀ ਜਿਹੜਾ ਇੰਡੀਆ ਤੋਂ ਵੀ ਆਪਣੇ ਫੰਡ ਸ਼ੋ ਕਰਨੇ ਸੀ। ਕਈ ਸਟੂਡੈਂਟਸ ਵਾਸਤੇ ਤਾਂ ਸ਼ਾਇਦ ਇਹ ਚੈਲੰਜ ਪਹਿਲਾਂ ਹੀ ਓਵਰਰੂਲ ਕਰਨਾ ਬਹੁਤ ਟਫ ਸੀਗਾ। ਨਾਓ ਕਿਉਂਕਿ ਫੰਡਸ ਦੀ ਰਿਕੁਆਇਰਮੈਂਟ ਡਬਲ ਹੋ ਚੁੱਕੀ ਆ, probably I think it is a good news and the bad news at the same time too. ਕਿ good ਇਸ ਕਰਕੇ ਕਿ ਹੁਣ ਜਿਹੜਾ ਸਟੂਡੈਂਟਸ ਦੀ ਸਫਰਿੰਗ ਵੀਡੀਓਜ਼ ਦੇ via YouTube ਵੀਡੀਓਜ਼ ਜਾਂ ਫੇਸਬੁੱਕ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਜੋ ਆਪਾਂ ਦੇਖ ਰਹੇ ਹਾਂ ਕਿ ਸਟੂਡੈਂਟਸ they were just living below the poverty line, ਜਸਟ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਗਵਰਨਮੈਂਟ ਨੇ ਪਾਲਿਸੀ ਲਿਆਂਦੀ ਹੈ। ਬਟ ਐਟ ਦ ਸੇਮ ਟਾਈਮ ਜਿਹੜੇ ਇੰਡੀਆ ਤੋਂ ਫੰਡਸ ਦੀ ਰਿਕੁਆਇਰਮੈਂਟ ਇੰਨੀ ਸਟਰੋਂਗ ਹੋਣ ਕਰਕੇ ਚਾਂਸਿਸ ਇਹ ਵੀ ਹੈਗੇ ਨੇ ਕਿ ਜੋ ਸਟੂਡੈਂਟਸ ਦਾ ਰੁਝਾਨ ਹੈ ਮੇ ਬੀ ਉਹ ਕੈਨੇਡਾ ਦੀ ਤਰਫ ਥੋੜਾ ਘੱਟ ਹੋ ਸਕਦਾ ਹੈ, ਵਿਚ ਇਜ਼ ਅਗੈਨ ਕਿਉਂਕਿ ਪ੍ਰੈਕਟੀਕਲੀ ਸਪੀਕਿੰਗ ਕਿਉਂਕਿ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਆ ਜਿੱਥੇ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸੀ ਦਾ ਸਕੋਪ ਹੈਗਾ। ਸੋ ਇਹ ਹੋਣਾ ਜਾਂ ਨਾ ਹੋਣਾ ਨੋਬਡੀ ਨੋਜ਼ ਅਬਾਊਟ ਇਟ।
but this ਜੀ is a big change. Second, IRCC extends policy for international students to work over 20 hours in ਅੱਛਾ, Canada until April 2024. So, April 2024 40 ਘੰਟੇ ਕੰਮ ਕਰ ਸਕਦੇ ਜੀ ਜਿਹੜਾ ਹੋਰ। जी ਜਿਹੜੀ ਪਹਿਲਾਂ ਇਹ policy originally ਆਈ ਸੀ, it was announced, this temporary measure was announced last year in 2022 ਹੁਣ ਕਿਉਂਕਿ it was expiring in December this year ਜੀ 2023. Now it has been extended to next year April 2024, ਮਤਲਬ which 40 is again a ਘੰਟੇ good news April ਕਿਉਂਕਿ 2024 ਦੇ ਐਂਡ ਤੱਕ ਇਹ ਹੈ ਕਰ ਸਕਦੇ ਆ ਕੰਮ ਸੇਮ ਹੀ। international students, they can work more than 20 hours per week. ਦੇ ਕੈਨ Yes, ਵਰਕ you're ਮੋਰ right. ਦੈਨ 20 ਆਵਰ। ਜੀ ਓਕੇ, ਜੀ ਸੋ ਇਹ ਘੱਟੋ ਘੱਟ ਉਹਨਾਂ ਨੂੰ ਐਡਜਸਟ ਕਰਨ ਦਾ ਟਾਈਮ ਦੇ ਦੇਗਾ। ਤੇ ਮੈਂ ਦੇਖ ਰਿਹਾ ਸੀਗਾ ਕਨਵਰਟ ਕਰਕੇ ਕਰੰਸੀ ਨੂੰ $20,635 ਕਿੰਨੇ ਬਣ ਜਾਂਦੇ ਆ ਇੰਡੀਅਨ ਰੁਪੀਸ। 1 ਕਰੋੜ at least 12 to 13 200 lakh. 1 ਕਰੋੜ $2,66,478 $76 ਬਣ ਜਾਂਦੇ। ਦੀ $20,000 ਦਾ ਮਿਸਟਰ ਪਾਲ ਚੀਮਾ ਜੀ, ਅਗਰ ਤੁਸੀਂ 60 ਦੇ ਨਾਲ ਵੀ ਲਗਾਉਂਦੇ ਹੋ ਤੇ ਇਟ ਇਜ਼ ਨਾਟ 1 ਕਰੋੜ, ਇਟ ਸ਼ੁੱਡ ਬੀ 12 ਲੱਖ ਸਮਥਿੰਗ। ਅੱਛਾ 12 ਲੱਖ ਠੀਕ ਹੈ, 12 ਲੱਖ ਹੋ ਗਿਆ, ਸਹੀ ਗੱਲ ਹੈ। ਉਹ ਮੈਨੂੰ ਨੇ ਕੋਸਟ ਡਿਫਰੈਂਟ ਠੀਕ ਹੈ, $12,66,476। ਨਹੀਂ ਦੇਖੋ, $20,635 ਨੂੰ ਅਗਰ ਤੁਸੀਂ INR ਦੇ ਵਿੱਚ ਕਨਵਰਟ ਕਰਦੇ ਹੋ ਤਾਂ ਇਟਸ ਕਲੋਜ਼ਰ ਟੂ 12 ਜਾਂ 13 ਲੱਖ ਇੰਡੀਅਨ ਕਰੰਸੀ। 12-13 ਦੇ ਵਿਚਕਾਰ, 12-13 ਲੱਖ ਦੇ ਵਿਚਕਾਰ ਆ ਗਿਆ। You know what, when I do these things, my math teacher in heavens, he is never happy with me. ਉਹਨੂੰ ਪਤਾ ਕਿ ਹਮੇਸ਼ਾ ਮਿਕਸ ਅਪ ਕਰਦਾ ਹੀ ਕਰਦਾ। ਮੈਂ ਉਹ ਇੱਕ ਕੌਮਾ ਦੇਖਿਆ, ਮੈਨੂੰ ਲੱਗਿਆ ਕਰੋੜ ਰੁਪਏ। ਸੋ 12 ਲੱਖ ਰੁਪਇਆ ਇੰਡੀਆ ਤੋਂ ਲੈ ਕੇ ਆਣਾ ਕਈ ਵਾਰ ਐਡਾ ਵੱਡਾ ਵੀ ਨਹੀਂਗਾ। ਲੋਕਾਂ ਕੋਲ ਮੈਂ ਦੇਖਿਆ ਉੱਥੇ ਪੈਸੇ ਹੈਗੇ ਆ 12-12 ਲੱਖ ਰੁਪਏ। ਨਹੀਂ, I totally get it, Mr. Paul Chima ji. The concern is like ਜੇ ਹੁਣ ਇਹ ਤਾਂ ਸਿਰਫ ਕਾਸਟ ਆਫ ਲਿਵਿੰਗ ਦੀ ਗੱਲ ਹੋ ਰਹੀ ਹੈ ਨਾ, ਜਿੱਥੇ ਬੋਰਡਿੰਗ ਐਂਡ ਲੌਜਿੰਗ ਕਵਰ ਹੋ ਰਹੀ ਹੈ। ਹਾਂਜੀ, ਬਟ ਜਿਹੜਾ ਟਿਊਸ਼ਨ ਫੀਸ ਆ ਉਹ ਸੈਪਰੇਟ ਹੈ। ਸੋ ਅੱਜ ਦੇ ਟਾਈਮ ਦੇ ਵਿੱਚ ਅਗਰ ਇੱਕ ਸਮੈਸਟਰ ਦੀ ਇੰਟਰਨੈਸ਼ਨਲ ਸਟੂਡੈਂਟ ਦੀ ਫੀਸ ਦੇਖੀ ਜਾਵੇ, ਉਹ ਕਲੋਜ਼ਰ ਟੂ $10,000 ਆ। ਸੋ ਅਗਰ ਕੋਈ ਇੰਡੀਆ ਤੋਂ ਇਸ ਵੇਲੇ ਆਉਣਾ ਚਾਹੇਗਾ ਤੇ 1 ਸਾਲ ਦੀ ਸਟੱਡੀ ਵੀ ਅਗਰ ਲੈ ਕੇ ਆਉਣਾ ਚਾਹੇਗਾ, ਇਨਕਲੂਡਿੰਗ 20,000 ਫॉर GIC, 20,000 ਫॉर ਦ ਫੀਸ, we are talking about 40 grants just for 1 year, and ਉਸਨੂੰ ਅਗਲੇ ਸਾਲ let's say ਅਗਰ ਕਿਸੇ ਨੇ 2 ਸਾਲ ਦਾ ਪ੍ਰੋਗਰਾਮ ਲਿੱਤਾ ਆ ਤੇ that ਉਹਨੂੰ ਟਾਈਮਸ ਤੁਸੀਂ ਲਗਾ ਲਓ ਕਿ ਉਹ ਐਜੂਕੇਸ਼ਨ ਜਿਹੜੀ ਆ ਉਹਦੀ ਕਾਸਟ ਇਸ ਵੇਲੇ 60 grants ਦੇ ਕਲੋਜ਼ਰ ਹੋਏਗੀ ਜੀ। ਕਿਉਂਕਿ ਮੈਂ I deal with Alberta a lot. Alberta ਦੇ ਵਿੱਚ ਅਸੀਂ ਜਿੰਨੇ ਵੀ ਹੁਣ ਕਾਲਜਸ ਮੋਸਟਲੀ ਜਿਹੜੇ ਅੱਛੇ ਪਬਲਿਕ ਕਾਲਜਸ ਨੇ, ਉਹਨਾਂ ਦੀ ਤਾਂ ਫੀਸ ਇੱਕ ਕਰੀਬਨ 10 somewhere between a range between 95 to 10 ਹੈਗੀ ਹੈ। ਹਾਂਜੀ ਹਾਂਜੀ, ਔਰ ਇੱਕ ਸਾਲ ਦਾ ਖਰਚਾ ਹੋ ਗਿਆ। ontario ਦੇ ਵੀ ਕੋਈ ਕਾਲਜਸ ਦੀ ਗੱਲ ਕਰੀਏ ਤੇ ਕੋਈ ਵੀ ਕਿਸੇ ਦੀ ਵੀ ਫੀਸ ਜਿਹੜੀ ਆ ਉਹ 17-18,000 ਮਤਲਬ ਰੇਂਜ 16 to 18,000 ਦੀ ਤਾਂ ਹੈ। ਸੋ ਕਹਿਣ ਦਾ ਮਤਲਬ ਹੈਗਾ ਕਿ ਐਟਲੀਸਟ $36,000 ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਫੀਸ ਦੇ ਵਿੱਚ ਚਾਹੀਦਾ, ਪਲੱਸ 20,000 on top, which is again a big expense for anybody who's coming from a mediocre family. $60,000 ਹੋ ਗਿਆ ਜੀ। ਉਹ ਵੀ Exactly, just for 2 years. ਬੇਅਰ 2 years. ਮਿਨੀਮਮ ਨੈਸੈਸਿਟੀ ਦੇ ਨਾਲ ਆ। Exactly, ਇਹਦੇ exactly. ਚ ਕਾਰਾਂ ਦੀ ਇੰਸ਼ੋਰੈਂਸ, ਕਾਰਾਂ ਦੀ ਗੈਸ ਇਨਕਲੂਡ ਨਹੀਂ ਹੈਗੀ। Definitely ਉਹ ਤਾਂ ਚਲੋ ਲਗਜ਼ਰੀ ਦੀ ਗੱਲ ਕਰ ਰਹੇ ਹਾਂ ਅਸੀਂ, ਤਾਂ ਬੇਸਿਕ ਨੈਸੈਸਿਟੀਜ਼, ਮਤਲਬ ਬੇਸਿਕ ਅਮਾਉਂਟ ਹੈਗਾ। ਜੇ ਤੁਸੀਂ ਉੱਧਰ ਵੀ ਜਾਣਾ ਹੈ ਤਾਂ ਤੁਹਾਨੂੰ ਫਿਰ ਐਡੀਸ਼ਨਲ ਫੰਡ ਲੈ ਕੇ ਆਉਣੇ ਪੈਣੇ ਆ ਤਾਂ ਕਿ ਤੁਸੀਂ ਰਿਸਪੈਕਟਫੁਲੀ ਰਹਿ ਸਕੋ ਕਿਸੇ ਜਗ੍ਹਾ ਉੱਤੇ। ਠੀਕ ਹੈ ਜੀ, ਵਧੀਆ ਗੱਲ ਹੈ। ਕੋਈ ਆਨਲਾਈਨ ਕੋਰਸਿਸ ਬਾਰੇ ਵੀ ਕੋਈ ਉਹਨਾਂ ਨੇ ਜੀ ਇਹਦੀਆਂ ਕਿਹਾ ਸੀਗਾ? ਦੋ ਹੋਰ ਕੀ ਪੁਆਇੰਟਸ ਮੈਂ ਐਕਸਪਲੇਨ ਕਰਨਾ ਚਾਹਾਂਗੀ ਜੀ। 20 ਐਜ਼ ਆਫ ਓਕੇ, ਸੋ ਇੱਕ ਹੋਰ ਟੈਂਪਰੇਰੀ ਮੈਜਰ ਅਨਾਉਂਸ ਕੀਤਾ ਗਿਆ ਸੀ ਜਿਹੜਾ ਕਿ ਇਸੇ ਈਅਰ 2023 ਦੇ ਵਿੱਚ ਹੀ ਅਨਾਉਂਸਮੈਂਟ ਆਈ ਸੀ, that was regarding the extension. So ਪੁਰਾਣੇ ਵਰਕ ਪਰਮਿਟ ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਸੀ, you know, they got an extension for 18 months. ਹੁਣ usually ਕੀ ਸੀਗਾ ਕਿ everybody was expecting another extension ਕਿ ਹੋਰ ਇੱਕ 18 months ਦੀ extension ਆ ਜਾਏਗੀ, because ਪੁਰਾਣਾ ਜਿਹੜਾ CRS ਸਕੋਰ ਅਗਰ ਤੁਸੀਂ ਇਸ ਸਾਲ ਦਾ ਐਨਾਲਿਸਿਸ ਦੇਖੋ, ਅਗਰ ਇਸ ਸਾਲ ਦੇ ਸਟੈਟਸ ਦੇਖੋ ਤੇ it is very clear ਕਿ it is very high at the moment. ਜੋ ਅੱਜ ਦੇ ਐਨਾਲਿਸਿਸ ਕਹਿ ਰਹੇ ਨੇ ਕਿ all program draw ਜਿਹੜਾ ਹੈ somewhere between 500 to 560 ਦੇ ਵਿੱਚ ਅਗਰ ਕਿਸੇ ਦਾ ਸਕੋਰ ਬਣ ਰਿਹਾ ਆ,
only that candidate is eligible to apply under express entry all program draw ਪਰ ਜਿਹੜੇ usual draws ਹੈਗੇ ਨੇ ਜਿਵੇਂ specific category specific let's talk about if we talk about STEM category we talk about healthcare ਜਾਂ French language proficiency ਜਾਂ transport truck driver ਉਹਨਾਂ ਦਾ ਜਿਹੜਾ ਸਕੋਰ ਹੈ ਉਹ comparatively less ਹੈਗਾ but what I'm trying to explain is कि अगर जो express entry ਦਾ current score general draw ਦਾ ਚੱਲ ਰਿਹਾ ਹੈ ਉਹ ਤਾਂ near to impossible ਹੈ ਇੱਕ international student ਵਾਸਤੇ ਉਹ score meet ਕਰਨਾ so ਹੁਣ ਕਿਉਂਕਿ everybody was anticipating कि okay maybe another extension will be given by the government ਕਿਉਂਕਿ ਉਹਨਾਂ ਨੇ ਪਿੱਛੇ ਇੱਕ extension already ਦਿੱਤੀ ਸੀ in the as I mentioned last year so ਹੁਣ ਉਹ extension because they are not provided with another extension ਜਿਹੜਾ it is very ਕੀ ਕਹਿੰਦੇ ਨੇ ਕਿ students ਵਾਸਤੇ they are feeling it's actually a bad news for them ਮੇਰੀ ਕਾਫੀ ਆਪਣੇ ਹੀ clients ਨਾਲ ਗੱਲ ਹੋ ਰਹੀ ਸੀ I have one client who is based in PEI Prince Edward Island so when he moved there so I'm helping him with the provincial nomination like we were discussing about his key points in the file so he was telling me कि मैम देखो ਪਹਿਲਾਂ ਜਿਨ੍ਹਾਂ ਤੋਂ ਕਈਆਂ ਦੇ ਵਰਕ ਪਰਮਿਟ ਫੈਬ ਦੇ ਵਿੱਚ ਐਕਸਪਾਇਰ ਹੋ ਰਹੇ ਸੀ ਤੇ ਹੀ ਵਾਸ ਟੈਲਿੰਗ ਮੀ ਕਿ ਹਰ ਇੱਕ ਨੂੰ ਇਹ ਬਹੁਤ ਹੌਸਲਾ ਸੀ ਕਿ ਆਬਵੀਅਸ ਆ ਕਿ ਨਹੀਂ ਜੀ ਐਕਸਟੈਂਸ਼ਨ ਤਾਂ 18 ਮੰਥਸ ਦੀ ਆਈ ਜਾਣੀ ਆ but unfortunately because we have not seen any policy as such for the extension so this is actually a bad news ਜਿਨ੍ਹਾਂ ਦੇ December 31st 2023 ਤੱਕ ਐਕਸਪਾਇਰ ਹੋ ਰਹੇ ਨੇ yes ਉਹਨਾਂ ਵਾਸਤੇ ਤਾਂ ਫਿਰ ਵੀ ਜਿਵੇਂ ਹੁਣ ਫॉर ਇੰਸਟੈਂਸ ਤੁਹਾਡਾ December 31st 2023 ਨੂੰ ਐਕਸਪਾਇਰ ਹੋ ਰਿਹਾ ਵਰਕ ਪਰਮਿਟ ਆਫ ਕੋਰਸ ਦੇ ਕੈਨ ਅਪਲਾਈ ਫॉर ਦੀ ਐਕਸਟੈਂਸ਼ਨ ਬਟ December 31st ਤੋਂ ਬਾਅਦ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਜਿਹੜਾ ਕਿ ਮੇਜਰ ਚੰਕ ਜਿਹੜੀ ਆ ਮੇਜਰ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰੀ ਆ ਉਹ ਨੈਕਸਟ ਈਅਰ ਫਾਲ ਕਰ ਰਹੀ ਹੈ ਨਾ ਕਿ ਇਸ ਸਾਲ ਦੀ ਐਂਡ ਤੇ ਉਹਨਾਂ ਵਾਸਤੇ ਬੈਡ ਨਿਊਜ਼ ਆ ਇਟ ਇਜ਼ ਐਕਚੁਅਲੀ ਅ ਬੈਡ ਨਿਊਜ਼ ਫॉर them ਬਟ ਐਨੀਬਡੀ ਜਿਨ੍ਹਾਂ ਦਾ ਪੂਰਾ December 31 ਤੱਕ ਦਾ ਵਰਕ ਪਰਮਿਟ ਹੈ yes they still have a room to apply for the extension so that is ਜਿਹੜੇ ਜਨਵਰੀ ਚ ਫਾਲ ਕਰਦੇ ਆ ਉਹ ਅਪਲਾਈ ਨਹੀਂ ਕਰ ਸਕਦੇ ਐਕਸਟੈਂਸ਼ਨ ਵਾਸਤੇ ਨਹੀਂ ਜੀ ਨਹੀਂ ਵਾਹ ਇਹ ਜਿਹੜੀ ਟਰਮ ਆ it is no more extensions for PGWP holders after December 31st 2023 ਚਾਹੇ ਤੁਹਾਡਾ January 1st ਨੂੰ ਹੀ ਕਿਉਂ ਨਹੀਂ ਖਤਮ ਹੋ ਰਿਹਾ still you do not fall under this category ਉਹ ਜਿਹੜਾ January 1st ਨੂੰ ਖਤਮ ਹੋ ਰਿਹਾ ਉਹ ਦਸੰਬਰ ਅੱਛਾ ਇਹ ਨਹੀਂ ਕਿ 2 ਦਿਨ ਪਹਿਲਾਂ ਅਪਲਾਈ ਕਰ ਦੇਣ ਐਕਸਟੈਂਸ਼ਨ ਵਾਸਤੇ ਉਹ ਵੀ ਨਹੀਂ ਕਰ ਸਕਦੇ ਨਹੀਂ ਪਰ ਤੁਹਾਡੀ ਜਦੋਂ ਤੁਹਾਡਾ ਐਂਡ ਡੇਟ ਹੀ ਜਿਹੜੀ ਐਕਸਪਾਇਰੀ ਡੇਟ ਆ ਉਹੀ ਮੈਂਸ਼ਨ January 1st 2024 ਹੈ ਤੇ ਉਹ ਫਿਰ ਆਪਾਂ ਕਿਵੇਂ ਉਹ ਤਾਂ ਉਸ ਪਾਲਿਸੀ ਦੇ ਅੰਡਰ ਫਾਲੋ ਨਹੀਂ ਨਾ ਕਰੂਗਾ ਇਟਸ ਬੇਸਡ ਔਨ ਦੀ ਐਕਸਪਾਇਰੀ ਡੇਟ ਬੇਸਿਕਲੀ ਤੁਹਾਡੇ ਕੋਲ ਕੀ ਬਾਲ ਪਾਰਕ ਪਰਸੈਂਟੇਜ ਹੈਗੀ ਹੈ ਕਿ ਕਿੰਨੇ ਬੰਦੇ ਕਿੰਨੀ ਪਰਸੈਂਟੇਜ ਜਿਹੜੀ ਆ ਉਹ ਜਨਵਰੀ ਚ ਫਾਲ ਕਰਦੇ ਆ ਜਾਂ ਕਿੰਨੇ ਪਹਿਲਾਂ ਹੁੰਦੇ ਆ nobody would have that stats because ਉਹ ਤਾਂ ਮੇਰੇ ਖਿਆਲ ਇਮੀਗ੍ਰੇਸ਼ਨ IRCC ਤੋਂ ਬੈਟਰ ਕਿਸੇ ਹੋਰ ਤੋਂ stats ਹੋ ਨਹੀਂ ਸਕਦੇ ਮੇਰੇ ਦਿਮਾਗ 'ਚ ਵੈਸੇ ਹੀ ਆ ਗਿਆ IRCC would have the stats nobody else would but yes the announcement says ki until December 31st 2023 ਜਿਹਦਾ ਵੀ ਕੋਈ work permit PGWP expire ਕਰ ਰਿਹਾ ਆ they are eligible to apply for extension but not for any of the PGWPs ਜਿਨ੍ਹਾਂ ਦੇ extension ਜਿਹੜੀ ਆ ਜਿਨ੍ਹਾਂ ਦਾ work permit ਜਿਹੜਾ ਆ ਉਹ next year expire ਕਰ ਰਿਹਾ so that is the that is as per the announcement of Mr. Mark Miller okay so ਇੱਕ ਹੋਰ ਇਹਦੇ ਵਿੱਚ point ਆਇਆ ਇੱਕ ਹੋਰ point ਇਸ announcement ਦੇ accordingly announce ਕੀਤਾ ਗਿਆ ਆ so that is कि पहला international students post COVID there was no such provision जो थे कि 50% ਤੁਸੀਂ अगर education online ਰਹਿ ਰਹੇ ਹੋ 50% in person ਰਹਿ ਰਹੇ ਹੋ ਤੇ usually ਤੁਹਾਨੂੰ PGWPs issue ਨਹੀਂ ਕੀਤੇ ਜਾਂਦੇ ਸੀ but ਹੁਣ as per the new announcement ਕਿਉਂਕਿ ਇਹ ਵੀ temporary public policy ਸੀ ਕਿ ਅਗਰ ਤੁਹਾਡੀ education 50% online ਆ 50% in person ਆ still you're eligible for a post graduation work permit of 3 years 3 years ਇਸ ਕਰਕੇ ਮੈਂ ਕਹਿ ਰਹੀ ਹਾਂ because usually अगर तुसी 50% online 50% in person 16 months diploma ਦੀ ਗੱਲ ਕਰ ਰਹੇ ਹੋ then yes you are eligible to apply for 3 years okay so a policy ਜਿਹੜੀ ਆ it continues to be in place and it is as per the policy ਅਗਰ ਤੁਹਾਡਾ if you have applied for your study permit
post September 1, ਜੀ 2024, you fall under this category. ਪਰ ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਗਵਰਨਮੈਂਟ ਨੇ ਇੱਕਦਮ ਐਡਾ ਜ਼ਬਰਦਸਤ ਝਟਕਾ ਜਿਹੜਾ ਦਿੱਤਾ ਸਟੂਡੈਂਟਸ ਨੂੰ, ਦੈਟ ਰੀਅਲੀ ਇਜ਼ ਅ ਹਿਊਜ ਸ਼ੌਕ। ਇਹ ਕਹਿੰਦੇ ਆ ਕਿ ਡੈਕੇਡਸ ਤੋਂ $10,000 ਚੱਲਦਾ ਆ ਰਿਹਾ ਸਸਟੇਨੈਂਸ ਅਲਾਉਂਸ It for a good amount of time, I would say. for a good ਮੇਰੇ ਖਿਆਲ amount ਨਾਲ, if I'm not wrong, ਕਿਉਂਕਿ ਮੈਨੂੰ, to be honest, I think it was announced somewhere in probably 2015 or 16, ਤੇ ਉਸ ਤੋਂ ਬਾਅਦ ਹੁਣ GIC ਦੀ ਜਿਹੜੀ amount ਆ ਉਹ double ਕਰ ਦਿੱਤੀ ਗਈ ਹੈ। It's not, we are not ਜੀ even talking about ਕਿ ਇੱਕ percentage add ਕੀਤੀ ਗਈ ਹੈ 10%, 20%, we are saying ਕਿ 50% more. ਜੀ So ਉਹੀ 10,000 ਮੈਂ has ਗੱਲ been ਕਰਨ doubled ਲੱਗਾ to ਸੀਗਾ 20,000. ਕਿ ਕਿਉਂਕਿ ਮਾਰਕ ਮਿਲਰ ਸਾਹਿਬ ਨੇ ਹੁਣ ਕੀਤੀ ਆ, ਜਿਹੜੇ ਕੰਜ਼ਰਵੇਟਿਵ ਦੇ ਲੀਡਰ ਹੈਗੇ ਆ, ਉਹ ਬੜੀ ਦੇਰ ਤੋਂ ਇੱਕ ਕਿਸਮ ਦਾ ਏਜੰਡਾ ਹੀ ਹੈ ਕਿ ਉਹ ਇਹ ਜਿਹੜੀ ਸਟੂਡੈਂਟ ਇਮੀਗ੍ਰੇਸ਼ਨ ਸਟੱਡੀ ਪਰਮਿਟ ਜਿਹੜੇ ਹੈਗੇ ਆ, ਦੇ ਆਰ ਬੈਕ ਡੋਰ ਟੂ ਪੀਅਰਸ਼ਿਪ, ਉਹ ਉਸ 'ਤੇ ਬੜਾ ਫੋਕਸ ਕਰ ਰਹੇ ਆ। ਅਤੇ ਇਹ ਮੈਨੂੰ ਲੱਗਦਾ ਕਿ ਇਹਨਾਂ ਨੇ ਵੀ ਉਸੇ ਪ੍ਰੈਸ਼ਰ ਅੰਡਰ ਕਿ ਉਹਨੂੰ ਉਹਦਾ ਜਿਹੜਾ ਰੋਲ ਆ ਰੱਪਾ ਉਹਨੂੰ ਐਲੀਮੀਨੇਟ ਕਰਨ ਵਾਸਤੇ ਇਹਨਾਂ ਨੇ ਇੱਕੋ ਇੱਕ ਅਨਾਊਂਸਮੈਂਟ ਕੀਤੀ। ਇੱਕ ਮੈਂ ਗੈਸ ਹੀ ਕਰ ਰਿਹਾ, ਆਮ ਨੋਟ ਏ ਪੋਲੀਟੀਕਲ ਐਨਾਲਿਸਟ, ਪਰ ਇਹੀ ਮੈਂ ਗੱਲ ਜੋ ਮੈਂ ਕਹਿਣਾ ਚਾਹੁੰਦਾ ਸੀਗਾ ਵੀ ਜੇ ਪਿਛਲੇ 10 ਸਾਲ ਤੋਂ ਵੀ ਚੱਲ ਰਹੀ ਹੈ ਇਹ, ਅਤੇ ਦੇਖੋ ਹੁਣ 10 ਸਾਲ ਜਿਉਂ-ਜਿਉਂ ਇਨਫਲੇਸ਼ਨ ਵੱਧਦੀ ਹੈ, ਉੱਦਾਂ ਕਿਉਂ ਨਹੀਂ ਹਰ ਸਾਲ ਉਹਨੂੰ ਚੇਂਜ ਕਰਦੇ ਵੀ ਇਸ ਸਾਲ ਜਿਹੜੀ ਸੀ 10,000 ਸੀ, ਅਗਲੇ ਸਾਲ ਤੁਹਾਨੂੰ 10,500 ਲੈ ਕੇ ਆਉਣੇ ਪੈਣੇ ਆ ਜਾਂ 11,000 ਲੈਣੇ ਪੈਣੇ। ਉਹ ਇੰਨਾ ਸ਼ੌਕ ਹੀ ਨਹੀਂ ਸੀ ਲੱਗਣਾ ਜਿਹੜਾ ਹੁਣ ਇੱਕਦਮ ਆਪਣੀ ਨਲਾਇਕੀ ਕਰਕੇ ਇੱਕਦਮ ਡਬਲ ਕਰ ਦਿੱਤਾ ਇਹਨਾਂ ਨੇ। ਨਹੀਂ, ਡੈਫੀਨੇਟਲੀ ਇਟ ਇਜ਼ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ, ਦੇ ਆਰ ਬ੍ਰਿੰਗਿੰਗ, ਮੇਰੇ ਖਿਆਲ ਨਾਲ ਇਟਸ ਨਾਟ ਜਸਟ ਅਬਾਊਟ ਕਿ ਜਿਹੜੇ ਫਾਈਨੈਂਸ਼ੀਅਲ ਕੱਲਾ, ਅਗਰ ਤੁਸੀਂ ਗੱਲ ਕਰੋ, ਦੇਰ ਯੰਗ ਲੇਬਰ, ਦੇ ਆਰ ਯੰਗ ਇਮੀਗ੍ਰੈਂਟਸ ਜਿਨ੍ਹਾਂ ਦੇ ਕੱਲ੍ਹ ਨੂੰ ਫਿਊਚਰ ਪਲਾਨਸ, ਉਹਨਾਂ ਨੇ ਇੱਥੇ ਹੀ ਰਹਿਣਾ, ਉਹਨਾਂ ਨੇ ਆਪਣੀ ਫੈਮਿਲੀ ਵੀ ਇੱਥੇ ਹੀ ਐਸਟੈਬਲਿਸ਼ ਕਰਨੀ ਆ। ਸੋ ਕੀਪਿੰਗ ਆਲ ਦੈਟ ਇਨ ਮਾਈਂਡ, ਇਹ ਇੱਕ ਬਹੁਤ, ਮਤਲਬ ਆਈ ਵੁੱਡ ਸੇ ਇੱਕ ਉਹ ਫੈਕਟਰ ਹੈ ਕਿ ਜਿਹਨੂੰ ਇਲੀਮੀਨੇਟ ਨਹੀਂ ਉਹ ਕਰ ਸਕਦੇ। ਦੇ ਕੈਨ ਨਾਟ ਦੇ ਕੈਨ ਨਾਟ ਈਵਨ ਸੇ ਕਿ ਓਕੇ ਵੀ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆ, they have contributed a lot and they're still contributing a lot to Canadian economy, and given all of these benefits, I doubt it ਕਿ ਇਹ policy ਨੂੰ ਕਿਤੇ ਨਾ ਕਿਤੇ twist ਕਰਨ ਦੀ try ਕਰਨਗੇ ਕਿ international students ਨੂੰ ban ਕੀਤਾ ਜਾਵੇ ਜਾਂ ਇੱਦਾਂ ਦਾ। That's not the case. They will, and they're still bringing good amount of international students every year. Yes, ਜਿਹੜੀ tuition fees ਦੇ ਨਾਲ ਇੱਕ ਜਿਹੜੀ living expenses ਦੀ requirement ਜੋ ਕਿ GIC ਦੇ via meet ਹੁੰਦੀ ਹੈ, ਉਹਨੂੰ ਵਧਾਉਣ ਦਾ ਪਰਪਸ ਇਹਨਾਂ ਦਾ ਇਹੀ ਹੈ ਕਿ ਜਿਹੜੇ ਇੱਕ ਜੈਨੂਇਨ ਇੰਡੀਆ ਤੋਂ ਜਿਹੜੀ ਇੱਕ ਜੈਨੂਇਨ ਅਫੋਰਡੇਬਿਲਿਟੀ ਕਲਾਸ, ਜਾਂ if I have to put it in simple words, ਕਿ ਅਗਰ upper middle class ਦੀ ਗੱਲ ਕਰੀਏ ਤਾਂ I think ਉਹਨਾਂ ਦੀ ਅਫੋਰਡੇਬਿਲਿਟੀ ਸਟਿਲ ਰਹੇਗੀ given all of these changes, ਪਰ ਇੱਕ mediocre and ਇੱਕ ਅੰਡਰ ਪਾਵਰਟੀ ਲਾਈਨ ਤੋਂ ਕਿਸੇ ਵਾਸਤੇ ਆਪਣੇ ਕਿਡ ਨੂੰ ਇੱਥੇ ਭੇਜ ਕੇ ਪੜਾਉਣਾ, I think it will become a dream eventually, because ਦੇਖੋ ਜੀ, ਜਿਨ੍ਹਾਂ ਕੋਲ ਤੇ ਪੈਸੇ ਹੈਗੇ ਆ, ਹੁਣ ਚੰਡੀਗੜ੍ਹ ਦੇ ਤੁਸੀਂ 1-2 ਸੈਕਟਰਾਂ ਚਲੇ ਜਾਓ, 4 ਸੈਕਟਰਾਂ ਚਲੇ ਜਾਓ, ਉੱਥੇ ਤਾਂ 2-2 ਕਨਾਲ ਦੀਆਂ ਕੋਠੀਆਂ ਤੇ 50-50 ਉੱਥੇ ਲੇਬਰ ਰੱਖੀ ਹੋਈ ਆ ਉਹਨਾਂ ਮਕਾਨਾਂ 'ਚ। ਘਰ ਰਹਿੰਦਾ ਕੋਈ ਨਹੀਂ ਗਾ, ਕੋਈ ਚੀਫ ਸੈਕਟਰੀ ਆ, ਕੋਈ ਸੈਕਟਰੀ ਆ, ਕੋਈ ਇਹ ਆ, ਕੋਈ ਉਹ ਆ, ਕੋਈ ਹਾਈ ਪੁਲਿਸ ਆਫਿਸਰ ਹੈ ਨਾ ਜੀ, ਕੋਈ ਬਹੁਤ ਵੱਡੇ ਇੰਡਸਟਰੀਅਲਿਸਟ ਹੈਗੇ ਆ। ਉਹਨਾਂ ਲਈ ਤਾਂ ਬਾਹਰ ਆਉਣਾ ਇੱਕ ਸ਼ੌਂਕ ਹੀ ਆ ਕਿ ਚੱਲ ਪੁੱਤਰਾ ਜਾ ਪੜ੍ਹਿਆ ਉੱਥੇ ਜਾ ਕੇ ਬਾਹਰ, ਅਤੇ ਤੇਰਾ ਇੱਕ ਠੱਪਾ ਲੱਗ ਜੂਗਾ ਕਿ ਫੋਰਨ ਟ੍ਰੇਨਡ ਹੈਗਾ। ਉਹਨਾਂ ਨੂੰ ਫਰਕ ਨਹੀਂ ਪੈਂਦਾ ਕਿ ਇੱਥੇ ਸੈੱਟ ਹੋਏ ਜਾਂ ਨਾ ਸੈੱਟ ਹੋਏ, ਦੇ ਕੈਨ ਅਫੋਰਡ ਦਿਸ ਕਾਈਂਡ ਆਫ ਮਨੀ। ਪਰ ਜਿਹੜੀ ਮੇਜਰ ਚੰਕ ਹੈਗੀ ਆ, ਉਹ ਪਰਿਵਾਰ ਧੱਕਾ ਧੁੱਕਾ ਲਾ ਕੇ, ਇੱਧਰੋਂ ਉੱਧਰੋਂ ਮੰਗ ਕੇ, ਮਕਾਨਾਂ ਨੂੰ ਗਿਰਵੀ ਰੱਖ ਕੇ, ਜ਼ਮੀਨਾਂ ਨੂੰ ਗਿਰਵੀ ਰੱਖ ਕੇ, ਉਹ ਜਿਹੜੇ ਬੱਚਿਆਂ ਨੂੰ ਭੇਜਦੇ ਕਿ ਚੱਲ ਇਹਦਾ ਫਿਊਚਰ ਬਣ ਜੂਗਾ ਅਤੇ ਸਾਡੇ ਜਿਹੜੇ ਕਰਜ਼ੇ ਲਾ ਦੂਗਾ। ਮੈਂ ਤਾਂ ਕਈਆਂ ਨੂੰ ਜਾਣਦਾ, ਜਦੋਂ ਜਾਂਦੇ ਤਾਂ ਸਾਡੀ ਆਮ ਹੀ ਗੱਲ ਹੁੰਦੀ ਆ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਨੇ ਕਿ ਸੂਦ 'ਤੇ ਪੈਸੇ ਲੈ ਕੇ ਆਪਣੇ ਬੱਚੇ ਬਾਹਰ ਭੇਜੇ ਹੋਏ ਆ। ਬੱਚਿਆਂ ਨੇ ਉਹ ਪੈਸੇ ਉਤਾਰੇ ਵੀ ਆ, ਉਹਨਾਂ ਨੇ ਕਰਜ਼ਾ ਉਤਾਰਿਆ ਵੀ ਆ। ਕਈ ਰਿਸਪੋਂਸੀਬਲ ਬੱਚੇ ਵੀ ਇੱਥੇ ਹੈਗੇ ਆ ਜਿਨ੍ਹਾਂ ਨੇ ਇਹ ਕੰਮ ਕੀਤੇ ਆ। ਉਹਨਾਂ ਲਈ ਇਹ ਜਿਹੜੀ ਹੈ ਨਾ ਮੁਸ਼ਕਿਲ ਹੋ ਜਾਣੀ ਬਹੁਤ ਜ਼ਿਆਦਾ। ਅਤੇ ਚਲੋ ਦੇਖਦੇ ਹਾਂ, ਗੌਰਮੈਂਟ ਹੈਜ਼ ਟੂ ਡੂ ਵਟ ਦੇ ਹੈਵ ਟੂ ਡੂ, ਪਰ ਵਟ ਕੈਨ ਗੁਰਲੀਨ ਔਜਲਾ ਡੂ ਟੂ ਹੈਲਪ ਦੀਸ ਗਾਇਜ਼ ਇਜ਼ ਮੇਜਰ ਕੁਐਸਚਨ। Well, Mr. Paul Chima ji, I am always one call away, and
ਇੰਟਰਨੈਸ਼ਨਲ ਸਟੂਡੈਂਟਸ ਨੂੰ ਮੇਰੀ ਇੱਕ ਇਹੀ ਰਾਏ ਹੈ ਕਿ ਦੇਖੋ ਹੁਣ ਬਹੁਤ ਚਾਂਸਸ ਹੋਣਗੇ ਕਿ ਇੰਡੀਆ ਤੋਂ ਪੈਕੇਜ ਸਿਸਟਮ ਐਂਡ ਦਿਸ ਦੈਟ ਦੇ ਵਿੱਚ, ਕਿਉਂਕਿ ਸਾਹਮਣੇ ਵਾਲੀ ਪਾਰਟੀ ਨੂੰ ਇੱਕ ਮੇਜਰ ਚੰਕ ਦਿਖ ਰਿਹਾ ਵੀ ਇਨਵੈਸਟਮੈਂਟ ਦਾ ਮੇਜਰ ਚੰਕ ਹੈਗਾ ਇੱਕ ਇੱਕ ਜਿਵੇਂ ਪਹਿਲਾਂ ਮੈਂਸ਼ਨ ਕੀਤਾ ਮੀਡੀਓਕਰ ਕਲਾਸ ਵਾਸਤੇ। ਸੋ ਉਹਨਾਂ ਵਾਸਤੇ ਬੇਸਿਕਲੀ ਇਹ ਚੈਲੰਜ ਜਿਹੜੀ ਆ ਉਹ ਦੇ ਵਿਲ ਟਰਾਈ ਟੂ ਟਰਨ ਇਟ ਇਨਟੂ ਓਪਰਚੁਨਿਟੀ। ਜਿਹੜੇ ਏਜੰਟਸ ਬੈਠੇ ਨੇ ਉਹ ਯੂਜੂਅਲੀ ਕੀ ਕਰਦੇ ਨੇ, ਪੈਕੇਜ ਸਿਸਟਮ ਆਫਰ ਕਰ ਦਿੰਦੇ ਨੇ ਐਂਡ ਦੇ ਟਰਾਈ ਟੂ ਪਲੇ ਔਰ ਦੇ ਟਰਾਈ ਟੂ ਮੇਕ ਇਟ more lucrative. All I can say is please do not fall prey to all these stories and all these fake news and everything else in the market. Reason being because if they're trying to do it and if they're trying to make it look lucrative for you, I mean honestly ਇਹ ਚੀਜ਼ਾਂ ਇਸ ਤਰ੍ਹਾਂ ਨਹੀਂ ਵਰਕਆਊਟ ਕਰਦੀਆਂ। ਅਗਰ ਮੇਬੀ ਉਹਦੇ ਵਿੱਚ ਤੁਹਾਨੂੰ ਫੇਕ ਆਫਰ ਦੇ ਦਿੱਤਾ ਜਾਵੇ, ਚਾਹੇ ਹੁਣ IRCC ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਟ੍ਰਿਕਟ ਹੈ। ਬਿਲਕੁਲ ਸਹੀ Even ਗੱਲ there ਹੈ। is an yes, they have launched an what do you call I'm not too sure about what tool that is, but they have recently announced that they have launched a tool which will help in the verification of the The LOA, letter offer of letters. acceptance. Yes, ਜੀ yes. So given all of this, I would recommend audience ਕਿ ਤੁਸੀਂ ਇੱਕ ਪ੍ਰਮਾਣਿਤ ਇੱਕ CICC ਪ੍ਰਮਾਣਿਤ ਕਿਸੇ ਕੰਸਲਟੈਂਟ ਜਾਂ ਕੋਈ ਮੈਂਬਰ ਆਫ LSO ਲਾਇਰ ਕੋਲ ਜਾ ਕੇ ਹੀ ਆਪਣੀ ਫਾਈਲ ਜਿਹੜੀ ਆ ਅੱਗੇ ਪ੍ਰੋਸੀਡ ਕਰਾਓ। Please do not fall prey to any lucrative stories or any agents who are trying to sell the dream just by saying ਕਿ ਠੀਕ ਹੈ ਜੀ ਤੁਹਾਡੀ ਮਨੀ ਤੁਹਾਨੂੰ ਅਸੀਂ ਪੈਕੇਜ ਸਿਸਟਮ ਕਰ ਦਾਂਗੇ। ਹੁਣ ਤਾਂ ਉਹਨਾਂ ਕੋਲ ਜ਼ਿਆਦਾ ਚਾਂਸਸ ਨੇ ਇਹਨਾਂ ਚੀਜ਼ਾਂ ਨੂੰ ਜ਼ਿਆਦਾ to sell their dream. So ਜੀ ਜੀ ਜਦੋਂ ਚੀਜ਼ਾਂ please ਟਫ try ਹੁੰਦੀਆਂ to ਉਦੋਂ ਹੀ ਉਹ ਵਲਨਰੇਬਿਲਟੀ ਵੱਧ ਜਾਂਦੀ ਲੋਕਾਂ ਦੀ, ਤੇ ਉਦੋਂ ਹੀ ਇਹ ਬੈਨੀਫਿਟ ਉਠਾਉਂਦੇ ਆ ਉਸ ਚੀਜ਼ ਦਾ। ਬਿਲਕੁਲ exactly ਸਹੀ ਗੱਲ ਹੈ। exactly ਤੇ ਮੈਂ ਵੀ ਇਹੀ ਕਹੂੰਗਾ ਕਿ ਰਾਈਟ ਇਨਫੋਰਮੇਸ਼ਨ ਲੈਣ ਲਈ ਰਾਈਟ ਬੰਦੇ ਨੂੰ ਲੱਭਣਾ ਬੜਾ ਜ਼ਰੂਰੀ ਆ। ਤੇ ਜਦੋਂ ਤੁਹਾਨੂੰ ਲੱਗੇ ਨਾ ਕਿ ਆਹ ਬੰਦਾ ਜਿਹੜੀ ਗੱਲ ਕਰ ਰਿਹਾ ਹੈ ਬਹੁਤ ਹੀ ਮਤਲਬ ਟੂ ਗੁੱਡ ਟੂ ਬੀ ਟਰੂ ਹੈ, ਤੇ ਤੁਹਾਨੂੰ ਤਾਂ ਉੱਥੇ ਸ਼ੂਟ ਵੱਟ ਕੇ ਭੱਜ ਲੈਣਾ ਚਾਹੀਦਾ ਭਾਈ, ਇਹ ਤਾਂ ਦੁਨੀਆ ਜਿੰਨਾ ਦੂਰ ਜਾ ਸਕਦੇ ਆ ਚੱਲ ਜੀ। ਤੇ ਦੂਸਰੀ ਗੱਲ ਇਹ ਹੈ ਕਿ ਕੀਪ ਪੋਜ਼ਿਟਿਵਿਟੀ ਇਨ ਯੂਰ ਮਾਈਂਡ। ਟਿਕਟੋਕ 'ਤੇ ਹਜ਼ਾਰ ਵੀਡੀਓਜ਼ ਨੇ, ਹਰ ਇੱਕ ਦਾ ਆਪਣਾ ਅੰਦਾਜ਼ ਹੈ ਗੱਲ ਕਰਨ ਦਾ। ਕਈ ਤੁਹਾਨੂੰ ਸਕੇਅਰ ਕਰ ਰਹੇ ਹੈ, ਕਈ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਹੈ, ਕਈ ਤੁਹਾਨੂੰ ਮਤਲਬ ਕਹਿ ਰਹੇ ਕਿ ਕੋਈ ਗੱਲ ਨਹੀਂ ਸਭ ਠੀਕ ਠਾਕ ਹੈ, ਉਤਸ਼ਾਹਿਤ ਕਰ ਰਹੇ ਹੈ। ਸੋ ਸਟੇ ਪੋਜ਼ਿਟਿਵ। ਜੋ ਵੀ ਹੈ ਸੋ ਹੈ, ਸਰਕਾਰੀ ਮਸਲੇ ਹੈ ਤੇ ਕਿਹੜਾ ਬੰਦਾ ਇਹਨਾਂ 'ਚ ਮੈਡਲਿੰਗ ਕਰ ਸਕਦਾ। ਗੁਰਲੀਨ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਪ੍ਰੋਗਰਾਮ thank you ਜੁੜਦੇ so ਹੋ, much Mr. ਬੜਾ Palchima, ਇੰਪੋਰਟੈਂਟ thank you ਕਰਦੇ ਹੋ। so ਕੁਛ much। ਹੋਰ ਗੱਲ ਕੋਈ ਰਹਿ ਗਈ ਹੋਏ ਤਾਂ ਪਲੀਜ਼, ਜੇ ਮੈਂ ਨਾ ਪੁੱਛ ਸਕਿਆ ਤਾਂ ਤੁਸੀਂ ਦੱਸ ਸਕਦੇ ਹੋ। ਜੀ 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 ਸੋ ਜਸਟ ਟੂ ਐਡ ਔਨ, ਅੱਜ ਦੀ ਜਿਹੜਾ ਡਰਾ ਆਇਆ ਹੈਗਾ STEM ਕੈਟੇਗਰੀ ਦਾ, ਜੀ ਜੀ it is 481 ਤੇ ਅਨਾਉਂਸ ਹੋਇਆ ਹੈਗਾ। ਸੋ ਸੀਆਰਾ ਸਕੋਰ ਆਫ ਦ ਲੋਐਸਟ ਕੈਂਡੀਡੇਟ ਇਜ਼ 481। ਫਿਰ ਇੱਕ ਡਰਾ ਕੱਲ ਵੀ ਅਨਾਉਂਸ ਹੋਇਆ ਸੀ December 7th ਨੂੰ, that was for 470 French language proficiency, and ਅੱਛਾ ਉਸ ਤੋਂ ਪਹਿਲਾਂ ਇੱਕ general draw announce ਹੋਇਆ and that was for 561, and this was for December 6th. So it is a very all I can say is like कि ਤੁਹਾਡੇ ਕੋਲ express entry ਦੇ ਵਿੱਚ ਅਗਰ opportunity ਤੁਸੀਂ ਦੇਖੋ, that is basically if you're more focused or more ਜੇ specific occupation specific category ਦੇ ਇਹਦੇ ਵਿੱਚ ਜੀ major chances ਹੈਗੇ ਨੇ rather than going for a general draw. So audience, if you have any further questions related to the recent announcement of Mr. Mark Miller, or जो अगर ਤੁਹਾਨੂੰ ਕੋਈ express entry ਦੇ related, ਕੋਈ draw system ਦੇ ਨਾਲ related ਕੋਈ questions ਹੋਵੇ, please reach out to me at 647-465-8894. I am just one call away. Thank you so much, Mr. Palchima. ਨੋਟ ਏ Pleasure ਪ੍ਰੋਬਲਮ to ਜੀ, be ਮੈਂ part. ਤੁਹਾਡਾ ਸ਼ੁਕਰੀਆ ਅਦਾ ਕਰਦਾ, ਤੁਸੀਂ ਮੇਰੇ ਕਹਿਣ 'ਤੇ ਅਰਲੀ ਆ ਗਏ ਅੱਜ। ਤੁਸੀਂ ਬਸ ਮੈਨੂੰ Not ਅੱਜ a problem. ਮੁਬਾਰਕਬਾਦ ਵੀ ਦੇ ਸਕਦੇ ਹੋ। Yes, I should. Anyways, I just have a meeting and my client is just waiting outside. Thank you so much, guys. Thank you. ਤੁਸੀਂ ਮੈਨੂੰ ਮੁਬਾਰਕਬਾਦ ਦੇ ਬਗੈਰ ਤਾਂ ਜਾ ਨਹੀਂ ਨਾ ਸਕਦੇ। ਚਲੋ ਚਲੇ ਗਏ ਆ ਜੀ। ਸੋ ਸ਼ੀ ਜਸਟ ਲੈਫਟ ਸੋ ਕੁਇਕ। ਵੀ ਟੋਟਲੀ ਅੰਡਰਸਟੈਂਡ। ਉਹਨਾਂ ਦੇ ਜਿਹੜੇ ਕਲਾਇੰਟ ਬਾਹਰ ਬੈਠੇ ਸੀਗੇ, ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਫਿਰ ਮੁੜ ਕੇ ਵਾਪਸ ਆਉਂਦੇ ਹਾਂ।